श्री वाहिगुरु साहिब जीओ एक ओंकार सतनाम करता पुरख चक्र चिन्ह अर बरन जाति अर पात नहन जिह रूप रंग अर रीख पीख को कहना सकत किह अचल मूरत अनपहो प्रकाश आमे तो ज कही कोट इंद्र इंद्रान साहे सहानांग त्रिभवन महीप सुर नर असुर नेत नेत मन त्रिन कहत तब सर्व नाम कथै कवना कर्म नाम वर्णत सुमत गगनंद मामा बाजियो परियो निशान कहो खेत जो मांड्यो सूरमा आब जू जन कौदाओ सूरा सो पहचानिय झोल पहला मरण कबूल जीवन की छड़ आस हो सबना की रेणुका तव आओ हमारे पास तखत चवर शत्र मालक हाजरा हजूर जाहरा जहूर सर्प कला भरपूर सदीवी सुखा दे दाते कोट ब्रह्मांड दे मालक रब्बी ज्ञान दे सागर शब्द गुरु
साहिब श्री गुरु ग्रंथ साहिब जी महाराज तिन्हां दी पाक पवित्र हजूरी अंदर सुभाईमान गुरु दा खास रूप गुरु प्यारी सवारी साध संगत जीओ साहिबे कमाल सरबंसदानी धन धन साहिब श्री गुरु गोबिंद सिंह महाराज तिन्हां दे लखते जिगर चार साहिबजादे बेअंत होर सिंघां दीआं शहादतां नूं समर्पित आपां हर रोज़ गुरु की हजूरी विच बैठदे हां, विचार वटांदरे इतिहास ते करदे हां। इतिहासक विचार आरंभ करन तों पहलां गुरु चरणां विच हाजरी लवाईए, दोवें हाथ जोड़ के मन चुका के गुरु प्यार विच भेज के आखो जी वाहेगुरु जी का खालसा वाहेगुरु जी की फतेह। धन गुरु गोबिंद सिंह महाराज जिन्हां दी सिफत वडियाई महिमा इस रसना ते दुनिया की कोई कलम कागज इंसान ते लफज पूरी नहीं कर सकते, क्योंकि गुरु गोबिंद सिंह पातशाह जी की वडियाई ऐसी है जिस तरह आकाश बहुत विशाल है, जिस पासे निगाह मारी जावे आकाश विशाल दिखता है, भाव आकाश का अंत कोई नहीं। जिस तरह धरती ते कदम रख के चारे दिशावां दे विच बंदा किसी भी दिशा नूं चुन के तुरिया जावे, धरती की किसी भी दिशा का अंत नहीं। इसी तरह गुरु गोबिंद सिंह पातशाह जी की वडियाई है, जेकर कोई धरती का अंत नहीं पा सकता, आकाश का अंत नहीं पा सकता, बनाई हुई कायनात का अंत नहीं पा सकता, इस तरह गुरु गोबिंद सिंह पातशाह जी ने जो पार उपकार किए, जो उन्होंने थोड़ी उम्र के वड्डे कार्ज किए, उन्हों का अंत नहीं है। इस करके किसी कवि नूं लिखना पै गया, जंगल बन जन कलमा सागर बन दी स्याही, सिफत लिखी ना जाए ऊ सन ऐसे राही, आप ही सन संत ते आप ही सन सिपाही। कहिंदे दुनिया भर दे जंगलां दी एक वड्डी कलम तैयार कर ली जावे ते दुनिया भर के सागर की स्याही बना ली जाए, तो जेड़ा सिफत करन वाला कवि है वो सिफत करनी चाहे इन्नी वड्डी कलम के नाल, इन्नी गहर गंभीर जिहड़ी समुंदरां की बनाई हुई स्याही है, कहिंदे फिर भी उहदी सिफत नहीं लिखी जा सकती, इन्नी बेअंत सिफत है गुरु गोबिंद सिंह महाराज जी की। वो आप ही संत हैं ते आप ही सिपाही ने। धन गुरु गोबिंद सिंह पातशाह जी के 52 कवि हुए, 52 कवियों के विचों भाई नंद लाल जी सरमौर कवि हैं, अरबी फारसी के महान कवि हुए ते गुरु साहिबान तो लैके हुण तक सिख इतिहास के अंदर सिख तवारीख के अंदर कवि नंद लाल जी वर्गा कोई कवि नहीं होया अरबी फारसी का। तो कवि नंद लाल जी ने जो गुरु गोबिंद सिंह पातशाह जी की वड़ियाई की, कवि नंद लाल जी कहते मैं गुरु दे दर का कुकर हाँ, एडा महान कवि हो गए जेड़े कवि दियां लिखतां नूं दुनिया सिजदा करती है,
ਜਿਹੜੇ ਕਵੀ ਦੀਆਂ ਲਿਖਤਾਂ ਪੜ੍ਹ ਕੇ ਸਿਰ ਝੁੱਕ ਜਾਂਦਾ ਹੈ ਸਤਿਕਾਰ ਦੇ ਵਿੱਚ, ਉਹ ਕਹਿ ਰਿਹਾ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਕੂਕਰ ਹਾਂ। ਜਦੋਂ ਉਹਨਾਂ ਨੇ ਸਾਰਾ ਕੁਝ ਲਿਖ ਦਿੱਤਾ ਨਾ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਏਜ ਦੀ ਮਨਜੂਰ, ਗੁਰੂ ਗੋਬਿੰਦ ਸਿੰਘ ਹਾਕਰਾ ਗੰਜੂਰ, ਗੁਰੂ ਗੋਬਿੰਦ ਸਿੰਘ ਏਜ ਦੀ ਮਨਜੂਰ, ਗੁਰੂ ਗੋਬਿੰਦ ਸਿੰਘ ਹੱਕ ਹੱਕ ਆਗਾਹ, ਗੁਰੂ ਗੋਬਿੰਦ ਸਿੰਘ। ਜਦੋਂ ਸਾਰਾ ਹੀ ਲਿਖ ਦਿੱਤਾ ਨਾ, ਗੁਰੂ ਦੀ ਉਸਤਤ ਕਰ ਦਿੱਤੀ, ਜਦੋਂ ਅਖੀਰ 'ਤੇ ਫਿਰ ਉਸਤਤ ਕਰ ਰਹੇ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ, ਜਦੋਂ ਸਾਰੇ ਲਫ਼ਜ਼ ਮੁੱਕ ਗਏ, ਕਲਮ ਚੱਲਣੋਂ ਹਟ ਗਈ ਹੈ, ਕਵੀ ਨੰਦ ਲਾਲ ਜੀ ਦੀ ਸੁਰਤ ਦੇ ਵਿੱਚ ਜਿੰਨੇ ਵੀ ਲਫ਼ਜ਼ ਸਨ ਵਡਿਆਈ ਦੇ ਵਿੱਚ ਲਿਖ ਦਿੱਤੇ, ਅਤੇ ਅਖੀਰ 'ਤੇ ਲਿਖਿਆ ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੀ ਨਾਮ ਗੁਰੂ ਗੋਬਿੰਦ ਸਿੰਘ, ਕੰਮ ਤਰੀਜ ਦੇ ਸਗਾਨ ਗੁਰੂ ਗੋਬਿੰਦ ਸਿੰਘ, ਅਰੋਜਾ ਚੀਨੀ ਖੁਆਣ ਗੁਰੂ ਗੋਬਿੰਦ ਸਿੰਘ। ਕਵੀ ਨੰਦ ਲਾਲ ਜੀ ਨੇ ਕਿਹਾ ਮੈਂ ਗੁਰੂ ਦਾ ਕੁੱਤਾ ਹਾਂ। ਲਾਲ, ਲਾਲ ਦਾ ਅਰਥ ਹੈ ਨੰਦ ਲਾਲ, ਲਾਲ ਸਗੇ ਗੁਲਾਮ, ਗੁਲਾਮ ਕੌਣ ਹੁੰਦਾ ਹੈ, ਕੁੱਕਰ। ਆਪਾਂ ਘਰ ਦੇ ਵਿੱਚ ਕੁੱਕਰ ਰੱਖਦੇ ਹਾਂ, ਉਹਦੇ ਗਲ ਦੇ ਵਿੱਚ ਸੰਗਲੀ ਪਾਈ ਹੁੰਦੀ ਹੈ। ਕਵੀ ਨੰਦ ਲਾਲ ਜੀ ਕਹਿੰਦੇ ਮੇਰੇ ਗਲੇ ਦੇ ਵਿੱਚ ਗੁਰੂ ਦੇ ਹੁਕਮ ਰੂਪੀ ਜੰਜੀਰ ਪਈ ਹੋਈ ਹੈ, ਸੰਗਲੀ ਪਈ ਹੋਈ ਹੈ। ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ, ਕੰਮ ਤਰੀ ਜੇ ਸਗਾਨ ਗੁਰੂ ਗੋਬਿੰਦ ਸਿੰਘ। ਕਹਿੰਦੇ ਮੈਂ ਤਾਂ ਕੁੱਤਿਆਂ ਤੋਂ ਵੀ ਨੀਵਾਂ, ਗੁਰੂ ਘਰ ਦੇ ਤਾਂ ਕੁੱਤੇ ਵੀ ਪੂਜਣ ਯੋਗ ਨੇ ਜਿਹੜੇ ਗੁਰੂ ਦੇ ਦਰ 'ਤੇ ਆਉਂਦੇ ਨੇ। ਕਹਿੰਦੇ ਮੈਂ ਕੁੱਤਿਆਂ 'ਚੋਂ ਵੀ ਭੈੜਾ, ਇੰਨਾ ਗੁਰੂ ਦੇ ਦਰ ਦੀ ਮਹਾਨਤਾ ਕਵੀ ਨੰਦ ਲਾਲ ਜੀ ਦੱਸਦੇ ਨੇ। ਕਹਿੰਦੇ ਕੰਮ ਤਰੀ ਜੇ ਸਗਾਨ ਗੁਰੂ ਗੋਬਿੰਦ ਸਿੰਘ, ਰੋਜਾ ਚੀਨੇ ਖੁਆਣ ਗੁਰੂ ਗੋਬਿੰਦ ਸਿੰਘ। ਕਹਿੰਦੇ ਕੁੱਤਾ ਜਦੋਂ ਭੋਜਨ ਖਾਂਦਾ ਸੀ ਨਾ, ਜਦੋਂ ਭੋਜਨ ਖਾਂਦਾ ਅਤੇ ਜਿਹੜਾ ਥੋੜ੍ਹਾ ਬਹੁਤਾ ਵੱਧ ਜਾਵੇ, ਕਹਿੰਦੇ ਉਹ ਖਾਣ ਵਾਲਾ ਮੈਂ ਨੰਦ ਲਾਲ ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇਰੇ ਘਰ ਦਾ, ਮੈਂ ਤੇਰੇ ਘਰ ਦਾ ਦੇਣਾ ਨਹੀਂ ਦੇ ਸਕਦਾ। ਕਵੀ ਨੰਦ ਲਾਲ ਜੀ ਉਹ ਹਨ ਜਿਨ੍ਹਾਂ ਨੂੰ ਔਰੰਗਜ਼ੇਬ ਨੇ ਧੱਕੇ ਦੇ ਨਾਲ ਚਾਹਿਆ ਸੀ ਕਿ ਕੁਰਾਨ ਦੇ ਅਰਥ ਕਰ, ਏਕਾਇਤ ਦੇ ਅਰਥ ਕੀਤੇ। ਜਦੋਂ ਏਕਾਇਤ ਦੇ ਅਰਥ ਇੰਨੇ ਸੁੰਦਰ ਕੀਤੇ ਨਾ, ਕਿਉਂਕਿ ਕਵੀ ਨੰਦ ਲਾਲ ਜੀ ਸਨਾਤਨੀ ਮਤ ਦੇ ਵਿੱਚ ਸਨ, ਹਿੰਦੂ ਧਰਮ ਦੇ ਵਿੱਚ ਸੀ। ਔਰੰਗਜ਼ੇਬ ਨੇ ਚਾਹਿਆ ਵੀ ਇੰਨਾ ਵਿਦਵਾਨ ਬੰਦਾ ਇਹ ਸਾਡੇ ਧਰਮ ਦੇ ਵਿੱਚ ਆ ਜਾਵੇ, ਜਿਹੜਾ ਵਿਦਵਾਨ ਬੰਦਾ ਹੋਵੇ ਨਾ ਉਹਨੂੰ ਧਰਮ ਚਾਹੁੰਦੇ ਹੁੰਦੇ ਨੇ ਵੀ ਇਹ ਸਾਡੇ ਧਰਮ ਦਾ ਪ੍ਰਚਾਰ ਕਰੇ। ਇਹੀ ਛਲ ਕਿਤੇ ਬਾਬੇ ਨਾਨਕ ਦੇ ਨਾਲ ਵੀ ਸਿੱਧਾਂ ਨੇ ਕੀਤਾ ਸੀ। ਸਿੱਧਾਂ ਨੇ ਚਾਹਿਆ ਸੀ ਕਿ ਇਹ ਸਾਡੇ ਧਰਮ ਦੇ ਵਿੱਚ ਆ ਕੇ ਸਾਡੀ ਜਿਹੜੀ ਮਤ ਹੈ ਉਹਦਾ ਪ੍ਰਚਾਰ ਕਰਨ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਬਦ ਦੀ ਤਾਕਤ ਦੇ ਨਾਲ ਸਿੱਧਾਂ ਨੂੰ ਜਿੱਤ ਕੇ ਆਪਣੇ ਧਰਮ ਦਾ ਪ੍ਰਚਾਰ ਕੀਤਾ, ਆਪਣੇ ਪੰਥ ਦਾ, ਆਪਣੇ ਮਾਰਗ ਦਾ ਪ੍ਰਚਾਰ ਕੀਤਾ। ਹੁਣ ਕੀ ਹੋਇਆ, ਔਰੰਗਜ਼ੇਬ ਨੇ ਚਾਹਿਆ ਵੀ ਕਵੀ ਨੰਦ ਲਾਲ ਜੀ ਇਹ ਸਾਡੇ ਧਰਮ ਦੇ ਵਿੱਚ ਆ ਜਾਣ, ਇੱਕ ਆਇਤ ਦੇ ਅਰਥ ਸੁੰਦਰ ਕੀਤੇ, ਖੂਬਸੂਰਤ ਕੀਤੇ, ਵਧੀਆ ਅਰਥ ਕੀਤੇ। ਔਰੰਗਜ਼ੇਬ ਨੇ ਇਹੋ ਜਿਹੇ ਅਰਥ ਕਦੀ ਸੁਣੇ ਨਹੀਂ ਸੀ, ਵੱਡੇ ਵੱਡੇ ਮੌਲਵੀਆਂ ਤੋਂ ਨਹੀਂ ਸੀ ਸੁਣੇ, ਜਿਹੜੇ ਕਵੀ ਨੰਦ ਲਾਲ ਜੀ ਨੇ ਕਰਕੇ ਵਿਖਾ ਦਿੱਤੇ। ਫਿਰ ਜਦੋਂ ਪਤਾ ਲੱਗਾ ਵੀ ਹੁਣ ਔਰੰਗਜ਼ੇਬ ਧੱਕੇ ਦੇ ਨਾਲ ਮੁਸਲਮਾਨ ਧਰਮ ਦੇ ਵਿੱਚ ਲੈ ਕੇ ਆਵੇਗਾ, ਫਿਰ ਔਰੰਗਜ਼ੇਬ ਦੇ ਬਹੁਤ ਨਿਕਟਵਰਤੀ ਔਰੰਗਜ਼ੇਬ ਦਾ ਮੁੰਡਾ ਸੀ, ਉਹਨੇ ਇਹਨੂੰ ਦੱਸਿਆ ਵੀ ਜੇਕਰ ਤੂੰ ਬਚਣਾ ਚਾਹੁੰਦਾ ਹੈ ਨਾ, ਔਰੰਗਜ਼ੇਬ ਦੀ ਕਚਹਿਰੀ ਨੂੰ ਛੱਡ ਕੇ ਇੱਕੋ ਇੱਕ ਦਾਰੀ ਤੈਨੂੰ ਬਚਾਉਣ ਵਾਲਾ ਉਹ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਦਰ। ਫਿਰ ਉਸ ਸਮੇਂ ਕਵੀ ਨੰਦ ਲਾਲ ਜੀ ਅਨੰਦਪੁਰ ਸਾਹਿਬ ਜੀ ਦੀ ਧਰਤੀ 'ਤੇ ਆ ਕੇ ਗੁਰੂ ਸਾਹਿਬਾਨਾਂ ਦੀ ਵਡਿਆਈ ਕਰਦੇ ਨੇ, ਸਿਫਤ ਸਲਾਹ ਕਰਦੇ ਨੇ। ਸੋ ਕਹਿਣ ਤੋਂ ਭਾਵ ਇਹ ਇੰਨੇ ਮਹਾਨ ਕਵੀ ਹੋਣ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰਦੇ ਥੱਕਦੇ ਨਹੀਂ, ਇਸੇ ਕਰਕੇ ਉਹਨਾਂ ਨੂੰ ਯਾਦ ਕਰ ਰਹੇ ਹਾਂ। ਜੇਕਰ ਉਹਨਾਂ ਦੀ ਵਡਿਆਈ ਹੈ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜੋ ਕੁਝ ਕੀਤਾ
ਜੋ ਕੁਝ ਕਰਕੇ ਵਿਖਾਇਆ ਦੁਨੀਆ ਨੂੰ ਉਹ ਕੋਈ ਦੁਨੀਆ ਦਾ ਪੈਗੰਬਰ ਨਹੀਂ ਕਰ ਸਕਿਆ। ਇਸੇ ਕਰਕੇ ਉਹਨਾਂ ਨੂੰ ਸਿੱਜਦਾ ਹੈ, ਸਿਰ ਝੁਕਦਾ ਹੈ। ਆਪਾਂ ਜਿਹੜੇ ਇਤਿਹਾਸ ਦੀ ਲੜੀ ਦੇ ਨਾਲ ਜੁੜੇ ਹੋਏ ਹਾਂ, ਅੱਜ 12 ਪੋਹ ਦਾ ਦਿਨ ਲੰਘ ਕੇ ਗਿਆ ਅਤੇ ਰਾਤ ਆਵੇਗੀ 12 ਪੋਹ ਦੀ। 11 ਪੋਹ ਦੇ ਦਿਨ ਦੇ ਵਿੱਚ ਪਹਿਲੀ ਕਚਹਿਰੀ ਲੱਗਦੀ ਹੈ ਵਜ਼ੀਰ ਖਾਨ ਦੇ ਸਾਹਮਣੇ। ਪਹਿਲੀ ਕਚਹਿਰੀ ਲੱਗੀ ਸਾਹਿਬਜ਼ਾਦਿਆਂ ਦੀ। ਮਾਂ ਗੁਜਰੀ ਜੀ ਨੇ ਸਿੱਖਿਆ ਦਿੱਤੀ, ਚੰਗੀ ਤਰ੍ਹਾਂ ਸਮਝਾਇਆ, ਦ੍ਰਿੜ ਇਰਾਦੇ ਕਰਵਾਏ, ਡੋਲਣਾ ਨਹੀਂ ਹੈ। ਗੁਰਬਾਣੀ ਇੱਕ ਐਸੀ ਤਾਕਤ ਹੈ ਕਿ ਵੱਡੇ ਵੱਡੇ ਹੁਕਮਰਾਨ ਗੁਰਬਾਣੀ ਦੀ ਤਾਕਤ, ਗੁਰਬਾਣੀ ਦੀ ਸ਼ਕਤੀ ਦੇ ਅੱਗੇ ਝੁਕ ਜਾਣਗੇ, ਪਰ ਜਿਹਦੇ ਕੋਲ ਗੁਰਬਾਣੀ ਹੈ ਨਾ ਉਹ ਨਹੀਂ ਝੁਕ ਸਕਦਾ। ਭਾਵੇਂ ਦੁਨੀਆ ਦੀ ਜਿੰਨੀ ਮਰਜ਼ੀ ਕੋਈ ਸੁਪਰੀਮ ਪਾਵਰ ਹੋਵੇ। ਪਹਿਲੀ ਕਚਹਿਰੀ ਦਾਦੀ ਨੇ ਸਿਖਾ ਕੇ ਭੇਜਿਆ, ਚੰਗੀ ਤਰ੍ਹਾਂ ਪੱਕਾ ਦ੍ਰਿੜ ਇਰਾਦਾ ਕਰਵਾਇਆ ਕਿ ਜਾਓ, ਡਟ ਕੇ ਜਵਾਬ ਦੇਣੇ ਨੇ, ਡਰਨਾ ਨਹੀਂ ਹੈ, ਆਪਣੇ ਦਾਦੇ ਦੀ ਆਪਣੇ ਪਿਤਾ ਦੀ ਪੱਗ ਨੂੰ ਉੱਚਿਆਂ ਰੱਖਣਾ ਹੈ। ਪਹਿਲੀ ਕਚਹਿਰੀ ਦੇ ਵਿੱਚ ਸਾਹਿਬਜ਼ਾਦੇ ਜਾਂਦੇ ਹਨ, ਆਪਾਂ ਕੱਲ੍ਹ ਵੀ ਥੋੜ੍ਹਾ ਜ਼ਿਕਰ ਕੀਤਾ ਸੀ। ਜਦੋਂ ਗਏ ਤਾਂ ਛਲ ਦੇ ਨਾਲ ਹਰਾਉਣਾ ਚਾਹਿਆ। ਛਲ ਹੁੰਦਾ ਵੀ ਕਿਸੇ ਨੂੰ ਭੁਲੇਖਾ ਜਿਹਾ ਪਾ ਦੇਣਾ, ਭੁਲੇਖੇ ਦੇ ਨਾਲ ਛਲ ਦੇ ਨਾਲ ਕਿਸੇ ਨੂੰ ਹਰਾ ਦੇਣਾ ਵੀ ਪਤਾ ਵੀ ਨਾ ਲੱਗੇ ਅਤੇ ਅਗਲਾ ਹਾਰ ਵੀ ਜਾਵੇ। ਹੁਣ ਛਲ ਇਹ ਸੀ ਵੀ ਅੱਗੇ ਅੱਗੇ ਜਾ ਰਹੇ ਨੇ ਜਿਹੜੇ ਛਪਾਈ ਸੀ, ਉਹਨਾਂ ਨੇ ਉਸੇ ਤਰ੍ਹਾਂ ਬਾਰੀ ਦੇ ਵਿੱਚੋਂ ਲੰਘੇ, ਸਿਰ ਝੁਕਾਇਆ, ਸਿਰ ਝੁਕਾ ਕੇ ਨਮਸਕਾਰ ਕੀਤੀ ਹੈ ਜਾ ਕੇ ਵਜ਼ੀਰ ਖਾਨ ਨੂੰ। ਅਤੇ ਜੇਕਰ ਤਾਂ ਸਾਹਿਬਜ਼ਾਦੇ ਵੀ ਉਹਨਾਂ ਦੇ ਮਗਰ ਮਗਰ ਲੱਗ ਕੇ ਚਾਹੁੰਦੇ ਵੀ ਬਾਰੀ ਦੇ ਵਿੱਚੋਂ ਲੰਘਣਾ, ਸਿਰ ਝੁਕਾਉਣਾ ਹੈ, ਜਾ ਕੇ ਸਲਾਮ ਕਰਨੀ ਹੈ, ਕਰ ਸਕਦੇ ਸੀ। ਹੁਣ ਸਿੱਖ ਨੇ ਇਸ ਛੋਟੀ ਜਿਹੀ ਬਾਰੀ ਤੋਂ ਸਿੱਖਣਾ ਕੀ ਹੈ? ਛੋਟੀ ਜਿਹੀ ਬਾਰੀ ਤੋਂ ਸਿੱਖਿਆ ਕੀ ਲੈਣੀ ਹੈ? ਵੀ ਜੇਕਰ ਸਾਨੂੰ ਲੀਡ ਕਰਨ ਵਾਲਾ ਸਾਨੂੰ ਗਲਤ ਪਾਸੇ ਲਿਜਾ ਰਿਹਾ ਹੈ ਤੇ ਅਸੀਂ ਉਹਦੇ ਪਿੱਛੇ ਲੱਗ ਕੇ ਗਲਤ ਪਾਸੇ ਨਹੀਂ ਲੱਗਣਾ। ਇਸੇ ਕਰਕੇ ਭਾਈ ਗੁਰਦਾਸ ਜੀ ਨੇ ਵੀ ਲਿਖਿਆ ਸੀ ਨਾ, ਗੁਰ ਉੱਠ ਘਰੀ ਦਨਾੜੇ ਜਾਈ। ਕਹਿੰਦੇ ਦੁਨੀਆ ਹੀ ਉਲਟ ਹੋ ਗਈ, ਕਿਤੇ ਜਿਹੜੇ ਚੇਲੇ ਸੀ ਉਹ ਗੁਰੂ ਤੋਂ ਸਿੱਖਣ ਜਾਂਦੇ ਸੀ ਤੇ ਉਲਟਾ ਕੰਮ ਹੋ ਗਿਆ, ਗੁਰੂ ਚੇਲਿਆਂ ਨੂੰ ਸਿਖਾਉਣ ਆ ਰਿਹਾ ਹੈ। ਉਲਟਾ ਹੀ ਕੰਮ ਹੋ ਗਿਆ ਦੁਨੀਆ ਦਾ ਕਿ ਚੇਲੇ ਨੂੰ ਜ਼ਰੂਰਤ ਹੈ ਗੁਰੂ ਦੇ ਕੋਲ ਸਿੱਖਣ ਦੀ। ਇੰਨਾ ਜਿਹੜੇ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਤੋਂ ਆਪਣੇ ਆਪ ਨੂੰ ਗੁਰੂ ਕਹਾਉਂਦੇ ਸੀ, ਉਹ ਇੰਨਾ ਕੁ ਆਪਣੇ ਧਰਮ ਤੋਂ ਗਿਰ ਗਏ ਕਿ ਉਹਨਾਂ ਨੂੰ ਸਿਖਾਉਣ ਜਾਣਾ ਪੈਂਦਾ ਸੀ ਆਪਣੇ ਚੇਲਿਆਂ ਨੂੰ ਘਰਾਂ ਦੇ ਵਿੱਚ ਜਾ ਕੇ। ਭਾਵ ਜਿਸ ਤਰ੍ਹਾਂ ਦਾ ਗੁਰੂ ਹੋ ਗਿਆ ਉਸ ਤਰ੍ਹਾਂ ਦੀ ਮਾਤ ਹੋ ਗਈ। ਅੱਜ ਵੀ ਸਾਨੂੰ ਸਾਡੇ ਧਰਮ ਦੇ ਅੰਦਰ ਆ ਰਹੀਆਂ ਕੁਰੀਤੀਆਂ, ਗੁਰੂ ਕਾ ਸਿੱਖ ਨਿਰਮਲ ਹੈ, ਦੁਨੀਆ ਦੇ ਧਰਮਾਂ ਤੋਂ ਵਿਲੱਖਣ ਹੈ, ਕਿ ਜੇਕਰ ਕਿਸੇ ਧਰਮ ਦੇ ਵਿੱਚ ਕੇਸ ਕੱਟਣ ਦੀ ਮਨਾਹੀ ਨਹੀਂ ਹੈ ਉਹ ਕਟਾਵੇ, ਅਸੀਂ ਉਹਦੇ ਪਿੱਛੇ ਨਹੀਂ ਨਾ ਲੱਗਣਾ। ਸਾਹਿਬਜ਼ਾਦੇ ਉਸ ਛੋਟੀ ਜਿਹੀ ਬਾਰੀ ਤੋਂ ਸਾਨੂੰ ਸਿੱਖਿਆ ਦੇ ਰਹੇ ਨੇ, ਇੱਕ ਛੋਟੇ ਜਿਹੇ ਬੋਹੇ ਤੋਂ ਸਿੱਖਿਆ ਦੇ ਰਹੇ ਨੇ ਵੀ ਜਿਸ ਤਰ੍ਹਾਂ ਛਪਾਈ ਉਹ ਲੰਘੇ ਨੇ ਉਸ ਤਰ੍ਹਾਂ ਪਿੱਛੇ ਜਾ ਕੇ ਸਲਾਮ ਨਹੀਂ ਕੀਤੀ, ਉਸੇ ਤਰ੍ਹਾਂ ਸਿਰ ਨਹੀਂ ਝੁਕਾਇਆ, ਉਸ ਤਰ੍ਹਾਂ ਲੰਘੇ ਨਹੀਂ ਹੈ, ਉਹਨਾਂ ਨੇ ਵਿਲੱਖਣ ਕੰਮ ਕੀਤਾ। ਅਤੇ ਅੱਜ ਵੀ ਅਸੀਂ ਜੋ ਸਾਡਾ ਆਲਾ ਦੁਆਲਾ ਜੋ ਸਾਨੂੰ ਹਰ ਰੋਜ਼ ਪਰੋਸਿਆ ਜਾ ਰਿਹਾ ਸਾਡੇ ਸਾਹਮਣੇ, ਜੋ ਟੀਵੀਆਂ ਦੇ ਵਿੱਚ, ਜੋ ਫਿਲਮਾਂ ਮੂਵੀਆਂ ਦੇ ਵਿੱਚ ਵੀ ਸਿੱਖ ਇਸ ਤਰ੍ਹਾਂ ਦਾ ਹੁੰਦਾ, ਸਿੱਖ ਕੇਵਲ ਦੁਨੀਆ ਦਾ ਮਜ਼ਾਕ ਹੀ ਉਡਾਉਂਦਾ, ਵੇਖਦਾ ਨਾ ਆਪਾਂ ਜਿੰਨੀਆਂ ਮੂਵੀਆਂ ਆਈਆਂ ਵੀ ਸਿੱਖ ਦਾ ਕਿਸ ਤਰ੍ਹਾਂ ਦਾ ਭੇਸ ਜਿਹਾ ਬਣਾ ਕੇ ਰੱਖ ਦਿੱਤਾ। ਸਿੱਖ ਇਸ ਤਰ੍ਹਾਂ ਦਾ ਥੋੜ੍ਹੀ ਸੀ, ਸਿੱਖ ਤਾਂ ਬਹੁਤ ਬਹਾਦਰ ਸੀ, ਸਿੱਖ ਤਾਂ ਯੋਧਿਆਂ ਦੀ ਕੌਮ ਹੈ। ਅਤੇ ਸਾਡੇ ਵਾਲਿਆਂ ਨੇ ਕੀ ਕੀਤਾ? ਪਿੱਛੇ ਲੱਗਣਾ ਸ਼ੁਰੂ ਕਰ ਦਿੱਤਾ। ਵੱਡੀ ਕੁਰੀਤੀ ਸਾਡੇ ਘਰਾਂ ਦੇ ਵਿੱਚ ਨਾ ਜਨਮ ਦਿਨ ਮਨਾਉਣ ਵਾਲੀ ਆ ਗਈ, ਜਨਮ ਦਿਨ ਏਡੀ ਵੱਡੀ ਕੁਰੀਤੀ ਆ ਗਈ ਵੀ ਅਸੀਂ ਗੁਰੂ ਸਾਹਿਬਾਨਾਂ ਦੇ ਜਨਮ ਦਿਨਾਂ 'ਤੇ ਕੇਕ ਕੱਟਣੇ ਸ਼ੁਰੂ ਕਰ ਦਿੱਤੇ। ਇੰਨੀ ਵੱਡੀ ਕੁਰੀਤੀ ਆ ਗਈ, ਚਲੋ ਬੱਚਿਆਂ ਦਾ ਤਾਂ ਜਨਮ ਦਿਨ ਮਨਾਉਣਾ, ਕੇਕ ਕੱਟਿਆ ਮੁਬਾਰਕ ਹੈ, ਜਿਹੜਾ ਗੁਰੂ ਇਹਨਾਂ ਚੀਜ਼ਾਂ ਤੋਂ ਵਰਤ ਰਿਹਾ ਹੈ ਉਸ ਗੁਰੂ ਦੇ ਜਨਮ ਦਿਨ 'ਤੇ ਕੇਕ ਕੱਟਣੇ ਸ਼ੁਰੂ ਕਰ ਦਿੱਤੇ। ਰਹਿਤ ਮਰਜ਼ਾਦਾ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ, ਇੰਨਾ ਜ਼ਰੂਰ ਲਿਖਿਆ ਵੀ ਜੇਕਰ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ
कड़ाह प्रसाद की देख तैयार की जाए, भोग लाया जाए गुरु की हजूरी दे विच ते वरता दिती जाए, यही सब तो वड्डा केक है गुरु के सिख वास्ते। असी की कीता, असी बाहरों आया हुआ सभ्याचार नूं अपना लिया, पिछे लगना शुरू कर दिता। गुरु का सिख कदी किसी के पिछे ना लगे, पहली गल ए। साढ़े ना पुरखे उदाहरण दिंदे हुंदे सी कि जेकर किसी ने खूह च छाल मार ही दिती है तो तू थोड़ी मारनी है। मान के चलो भी किसी ने खूह च छाल मार दिती है तो तेरे को ते ज्ञान का दीपक है, तो जिदे को ज्ञान का दीपक होवे, साढ़े अगे अगे कोई जा रहा है रस्ते दे विच पता नहीं खूह आ गया, वो हाथ दे विच ना दीवा ना लाइट आ, वह तो खूह दे विच डिग पिया। साढ़े कोल दीवा है, असी खूह दे विच डिगण तो बच सकते हैं। साढ़े कोल गुरु का प्रकाश है, गुरु का ज्ञान है, चानन है। जेकर अगला कुरीति कर रहा तो असी बच सकते हैं गुरु का चानन लैके, असी किसी के पिछे क्यों लगना, साढ़ा तो सभ्याचार वखरा है। हुण की कीता, यह सारा कुछ हुंदा साढ़े घरां दे विच वापरदा है। सवेरे भाई कोल आ के भाई बन जाने, दोपहरे घर दे विच ईसाई बन जाने, ईसाई का सभ्याचार है ना, ये साडा नहीं। सवेरे भाई कोल आ के अरदास करवाई, भाई बन गए, तो दोपहर दे विच केक कटता, ईसाई बन गए, ते रात नूं घर दे विच सारा कुछ कीता, जो भी खादा पीता कसाई बन गए। ये कुरीति आई, असी किसी के पिछे नहीं लगना, ये साढ़े जीवन के अंदर साढ़े घर के अंदर कुरीति आ गई। हुण किसी नूं मुबारक है वह टेवा कढ़ावे, किसी नूं दिन वार पुछे कि बच्चे का विआह बुधवार करना कि वीरवार करना, 15 तरीक नूं करिए भी 16 नूं करिए, जिहदा मुबारक वो करे। पर गुरु का सिख क्यों पिछे लगे किसी के, उन्हों की लोड़ है पंडतों के कोल जाण दी, उन्हों की लोड़ है टेवे कढ़ाउण दी, उन्हों की लोड़ पै गई आ भी जाके पंडित दे अगे हाथ करे भी दस अलीकां किहड़े पासे जांदियां ने, मेरे कर्मां दे विच की है। गुरु तो कह रहा चंगियाईयां बरियाईयां वाचे धर्म हदूर, कि तेरे कीते हुए कर्म उहदी दरगाह दे विच वाचे जाने ने, करमी आपू अपनी के नेड़े के दूर, वो तो उत्थे कर्म वाचे जाणगे ना, इत्थे तो कोई बदल बुदल सकता नहीं है। एक कुरीति ये आ गई भी साढ़े आंढ़ियां गवांढ़ियां ने कह दिता भी पंडित दसदा कि किस वार विआह करना, असी पिछे लगना शुरू कर दिता। हुण ये भी कुरीति है, जेकर किसी ने विआह दे विच डीजे ला दिते, भंगड़े पाए, कई तरह के शोर शराबे किए, असी भी पिछे ला के उही कुछ करना शुरू कर दिता। जेकर होर कुरीतियां आईया वह भी अपनाइया। गुरु का सिख तो बड़ा रोशन होकर चलता है, बड़ा प्रकाश लैके चलता है। साहबजादियों की यह छोटी जी बारी के लंघन की सिक्ख्या भी वड्डा सिखा रही है सानू भी किसी के पिछे ना लगीए। पिंड पता की हुंदा सी, किसी के घर के मरी हुई चिड़ी डिग पैनी ना, तो सारे पिंड रौला पा देना भी किसी ने कुछ कर दिता। जेकर कित कोई खून का कोई सट लगन के नाल कोई कपड़ा लिपट जाना, तो किसी ने कह देना पता नहीं किसी ने कुछ कर दिता, तो सियाणिया भज्या फिरना कि वह फलाना बड़ा सियाणा है, भी जेकर फलाना सियाणा भी आप मूर्ख हाँ गुरु के जेडे सिख हाँ। गुरु के सिख तो सियाणा कौन हो सकता, सुलझिया हुआ इंसान कौन हो सकता है। जिन्ना पंजाब की धरती ते डेरावाद है, ये साढ़े लोगों ने वधाया पिछे लग लग के, नहीं तो अच जेड़ा पंथ जेड़े गुरसिख अपने दाढ़ी केस रख के भी ऐसे सियाणियां ते साधां दे डेरियां ते तके खा रहे ने, पंथ की चढ़ती क्यों कला क्यों ना होवे जदों गुरु दे सिख्या ते चलना शुरू कर दी, क्योंकि असी पिछे लगना शुरू कर दिता। साहबजादे लंघे, जुत्ती विखाई है सब तो पहला उन्होंने, वजीर खां नूं सब तो पहला उन्होंने जुत्ती विखाई है। हाकम यह चाहता सी छल दे नाल इन्हां नूं चुकाया जावे, तो हाकम अज भी सानू छल दे नाल चुका रहा है। ईसाई मत जिन्ना भी पंजाब की धरती ते अपना प्रचार प्रसार कर रहा है ना, वह सारा छल है। किसी की कैंसर ठीक कर दिती, साडे वालियां नूं पता लगा भी कैंसर उत्थे फायर कहण दे नाल ठीक हुंदी है, असीं भी पिछे लग के चल गए भी साडी भी कैंसर ठीक हो जाएगी।
कि बंदा पूछे पंजाब की धरती से फिर जां इस भारत की धरती से वड्डे वड्डे कैंसर के होस्पिटल खोल दिते की लोड़ है, खोलन की की लोड़ है जेकर इन्ना कहण दे नाल दूर होंदे ने। साडा गुरु दुखां दे नाल लड़न की जात सिखाउंदा है कि दुख दूर किस तरह होने ने, नाम बंदगी दे नाल। करामात नहीं, इत्थे करामात नूं कोई जगह नहीं। करामात भी एक वक्री चीज़ है कि गुरु की किते हुई बख्शिश वरत जाए कितने, पर यह निरा पूरा पखंड है, उधर भी पिछे लगे। सानू तो चाहिए सी जेकर कोई सानू भरमाउन भी आता, साढ़े उपर छल भी कर आता, तो असं जुत्ती की नोक साहबजादियां वाग विखाने। साहबजादियां ने जुत्ती की नोक विखाई, फिर उन्होंने चाहिया भी सलाम करनगे, रौला पै जाएगा लगी हुई सभा दे विच, रौला रप्पा पा देंगे। साहबजादे झुक के साहबजादियां ने सलाम कर दिती, सिर झुका दिता गुरु के लाला ने। पहला जाके दोवें हाथ जोड़े ते कचहरी दे विच गज के फतेह बुलाउंदे ने, वाहिगुरु जी का खालसा वाहिगुरु जी की फतेह। गज के फतेह बुलाई उच्ची आवाज दे विच। इत्थे असीं फतेह बुलाउण तों वी संगदे हां क्योंकि सानूं स्कूलां दे विचों पढ़ाया ही नहीं जाता भी फतेह का इतिहास की है। स्कूलां दे विच दसिया जाता गुड मॉर्निंग, वधिया सवेर, यही अर्थ है ना कि वधिया सवेर है। हुण मान के चलो किसी के घर दे विच मरग हो गई है, तुसीं उहदे घर दे विच चले गए तो जाके उधर बुलाओगे गुड मॉर्निंग, अगला जवाब देगा कि मेरे वास्ते वधिया सवेर है? कभी भी वह जवाब नहीं देगा। जिस घर दे विच मर्ग हुई है उस घर दे विच जाके कहांगे गुड नाइट कि वधिया रात है, वधिया रात बतीत होवे, कदी भी नहीं कह सकते आपां। ते फतेह भावें मर्ग वाले दे घर दे विच जाके बुला दिओ ते भावें खुशी वाले दे घर दे विच जाके बुला दिओ, फतेह चढ़दी कला दा प्रतीक है। फतेह रोग सोग नूं नाश करन दी एक ऐसी ताकत है। सो ये तो गुरु ने सानू विरसा ही बड़ा वड्डा दिता सी कि दो बार वाहगुरु तू जप, दो बार अगला जप लवे, जिन्हों बुलावेगा वह भी वाहगुरु का नाम जपेगा तो तू भी वाहगुरु का नाम जपेगा। इस करके साहबजादियां ने उत्थे सलाम नहीं की, गज के फतेह बुलाई है। ये छल उन्होंने चलिया नहीं, साहबजादियां छल के नाल झुका नहीं सके, फिर लालच दिते, लालच दिता तुहानू मैल दवांगे, तुहानू डोले दे दवांगे, धन दौलत शौहरत हर सुख सहूलत दवांगे, वजीरियां दवांगे तुहानू, वड्डे वड्डे अहुदियां ते ला दवांगे तुहानू, पर दीन कबूल कर लवो, अपना धर्म बदल लवो। तुहाडा ते हुण रिहा भी कोई नहीं, यह भी कहा तुहाडा रिहा भी कोई नहीं, तुहाडा पिता भी मारिया गया, तुहाडे भरा भी मारे गए ने, तुहाडा रिहा कौन है वाली वारस हुण? दीन कबूल कर लवो, तुहानू धन दौलत शौहरत सारा कुछ दे देवांगे। ये भी एक लालच दे के वेख लिया, लालच नूं साहबजादियां ने जुत्ती की नोक दे अगे रखिया, क्योंकि जिहड़ी कौम दे अंदर ये लालच लैण वाली बिरती आ जाए ना, हुण अज दे समें दे विच की चल रहा है, बहुतियां ने धर्म इस करके बदल दिता भी साढ़े घर के गरीबी बड़ी है, बच्चे सौखे पढ़ जाएंगे, इस करके धर्म तब्दील कर दिता, अपना धर्म बदलिया। इन्ना महान धर्म सी, थोड़े पैसों बदले, थोड़ी धन दौलत बदले, अपना धर्म ही बदल लिया। तो साहबजादियां ने एक पासे मौत दे रहे ने, ते एक पासे कह रहे ने तुहानू दौलत शौहरत देवांगे, उन्होंने शहीदी प्रवान कर लिया, पर दौलत शौहरत ठोकर मार के रखी है। उस लालच तो भी साहबजादे उपर उठ गए, उन्हों का लालच का ये जड़ा ये भी करना चाहिए कि लालच के नाल झुक जाएंगे, साहबजादे नहीं झुके, क्योंकि जिथे भी कितने वड्डिया वड्डिया जंगा होंदिया ना, तो जंगा के तरीके अपनाए जाते हैं। जदों संतां का समा आया ना, तो जदों धर्म युद्ध होने वाला सी, उत्थे भी एक ऑफर लैके ऑफिसर जाते ने कि तुहानू पंजाब का मुख्यमंत्री बना देंगे, तुहानू अमरीकी डालर दे देंगे, तुहानू दौलत शौहरत बाहर देश विदेश के पी आर करवा देंगे, बड़े लालच दिते, पर लालच में ठोकर मार दी, कोई भी लालच में अपनाया नहीं। ये तरीके अपनाए जाते हैं जंगा के,
ਜਾਂ ਇਸ ਤਰ੍ਹਾਂ ਉੱਥੇ ਵੀ ਲਾਲਚ ਦੇਣਾ ਚਾਹਿਆ ਪਰ ਲਾਲਚ ਨੂੰ ਮੰਨਿਆ ਨਹੀਂ, ਲਾਲਚ ਦੇ ਨਾਲ ਨਹੀਂ ਝੁਕਾ ਸਕੇ, ਫਿਰ ਡਰ ਦਿੱਤਾ। ਡਰ ਇਹ ਦਿੰਦੇ ਨੇ ਵੀ ਤੁਹਾਨੂੰ ਕੁੱਟਿਆ ਜਾਵੇਗਾ, ਨੀਹਾਂ ਦੇ ਵਿੱਚ ਚਿਣ ਦੇਵਾਂਗੇ। ਉਹਨਾਂ ਨੇ ਸਾਹਿਬਜ਼ਾਦਿਆਂ ਨੇ ਕਿਹਾ ਨੀਹਾਂ ਦੇ ਵਿੱਚ ਤਾਂ ਚਿਣ ਦਿਓ, ਸ਼ਹਾਦਤ ਨੂੰ ਪ੍ਰਵਾਨ ਕਰਦੇ ਹਾਂ, ਪਰ ਆਪਣੇ ਦੀਨ ਦੇ ਵਿੱਚ ਪੱਕੇ ਰਵਾਂਗੇ, ਆਪਣੇ ਧਰਮ ਦੇ ਵਿੱਚ ਪੱਕੇ ਰਵਾਂਗੇ, ਸਾਨੂੰ ਮੌਤ ਦੀ ਕੋਈ ਪ੍ਰਵਾਹ ਨਹੀਂ। ਇਹ ਸਾਰੇ ਤਰੀਕੇ ਅਪਣਾਏ, ਸਾਹਿਬਜ਼ਾਦੇ ਨਹੀਂ ਝੁਕੇ। ਫਿਰ ਇਹਨਾਂ ਨੇ ਹੁਣ ਫੈਸਲਾ ਇਹ ਕੀਤਾ ਵੀ ਅਗਲਾ ਦਿਨ ਹੋਵੇਗਾ ਮਲੇਰ ਕੋਟਲੇ ਵਾਲਾ ਜਿਹੜਾ ਨਵਾਬ ਹੈ ਸ਼ੇਰ ਮੁਹੰਮਦ ਖਾਂ ਉਹ ਆਵੇਗਾ, ਕਿਉਂਕਿ ਉਹਦਾ ਭਰਾ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਜੰਗ ਦੇ ਵਿੱਚ ਨਾਹਰ ਖਾਂ ਨੂੰ ਮਾਰਿਆ। ਉਹ ਆਪੇ ਹਿਸਾਬ ਕਰੇਗਾ, ਇਹਨਾਂ ਨੂੰ ਸਜ਼ਾ ਆਪ ਦੇਵੇਗਾ ਆ ਕੇ, ਉਹ ਅਸੀਂ ਕਿਉਂ ਇਹ ਪਾਪ ਆਪਣੇ ਸਿਰ ਚੜ੍ਹਾਉਣਾ। ਇਸ ਤਰ੍ਹਾਂ ਸਭਾ ਲੱਗੀ ਅਤੇ ਸਾਹਿਬਜ਼ਾਦੇ ਰਾਤ ਨੂੰ ਮਾਂ ਗੁਜਰੀ ਜੀ ਕੋਲ ਚਲੇ ਜਾਂਦੇ ਹਨ। ਫਿਰ ਧੰਨ ਮੋਤੀ ਰਾਮ ਮਹਿਰਾ ਜੀ ਉਸ ਦਿਨ ਫਿਰ ਦੁੱਧ ਲੈ ਕੇ ਆਉਂਦੇ ਨੇ ਉੱਥੇ। ਦੁੱਧ ਵੀ ਜਦੋਂ ਘਰ ਦੇ ਵਿੱਚ ਗੱਲ ਕੀਤੀ ਹੈ ਜਾ ਕੇ ਆਪਣੀ ਘਰ ਵਾਲੀ ਬੀਬੀ ਭੋਲੀ ਜੀ ਨਾਲ, ਆਪਣਾ ਮੋਤੀ ਰਾਮ ਜੀ ਦਾ ਇੱਕ ਪੁੱਤਰ ਸੀ ਭਾਈ ਨਰਾਇਣਾ ਜੀ, ਭਾਈ ਮੋਤੀ ਰਾਮ ਜੀ ਦੀ ਮਾਤਾ ਜੀ ਦਾ ਨਾਮ ਸੀ ਬੀਬੀ ਲਾਧੋ ਜੀ, ਘਰ ਦੇ ਵਿੱਚ ਜਾ ਕੇ ਗੱਲ ਕੀਤੀ। ਪਿਤਾ ਤਾਂ ਪਹਿਲਾਂ ਹੀ ਉਹ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾਲ, ਭਾਈ ਹਰਾ ਸਿੰਘ ਉਹਨਾਂ ਦਾ ਨਾਮ ਸੀ, ਉੱਥੇ ਸ਼ਹੀਦ ਹੋ ਜਾਂਦੇ ਨੇ ਜੰਗ ਦੇ ਵਿੱਚ। ਜਦੋਂ ਜਾ ਕੇ ਗੱਲ ਕੀਤੀ ਕਿ ਸਤਿਗੁਰੂ ਜੀ ਦੇ ਫਰਜ਼ੰਦ ਠੰਡੇ ਬੁਰਜ ਦੇ ਵਿੱਚ ਹਨ, ਨਾ ਕੋਈ ਵਧੀਆ ਕੰਬਲ ਦਿੱਤੇ ਨੇ, ਉੱਥੇ ਠੰਡ ਦੇ ਨਾਲ ਸੀਤ ਦੇ ਨਾਲ ਤਨ ਠਰੂ ਠਰੂ ਕਰ ਰਹੇ ਨੇ, ਕਹਿੰਦਾ ਵੀ ਮੇਰੇ ਮਨ ਦੇ ਵਿੱਚ ਹੈ ਮੈਂ ਗੁਰੂ ਦੇ ਲਾਲਾਂ ਨੂੰ ਦੁੱਧ ਪਿਆਵਾਂ। ਸਾਰੇ ਘਰਦਿਆਂ ਨੇ ਕਿਹਾ ਵਧੀਆ ਸੇਵਾ ਹੈ, ਗੁਰੂ ਦੇ ਲਾਲਾਂ ਨੂੰ ਦੁੱਧ ਪਿਆ। ਹੁਣ ਦੁੱਧ ਇਸ ਤਰ੍ਹਾਂ ਤਾਂ ਪਿਆਇਆ ਨਹੀਂ ਸੀ ਜਾਣਾ ਵੀ ਸਿੱਧਾ ਜਾਂਦਾ ਦੁੱਧ ਜਾ ਕੇ ਪਿਆ ਦਿੰਦਾ, ਪਹਿਲਾਂ ਉੱਥੇ ਜਿਹੜੇ ਸਿਪਾਹੀਆਂ ਦਾ ਪਹਿਰਾ ਲੱਗਾ ਹੋਇਆ ਸੀ, ਅਹਿਲਕਾਰ ਸਨ, ਉਹਨਾਂ ਨੂੰ ਇਹਨੇ ਮੋਹਰਾਂ ਦਿੱਤੀਆਂ ਕੁਝ ਸੋਨੇ ਦੀਆਂ, ਫਿਰ ਦੁੱਧ ਗਰਮ ਕਰਕੇ ਤੱਤਾ ਕਰਕੇ ਲੈ ਕੇ ਜਾਂਦਾ ਹੈ, ਅਤੇ ਉਹ ਦੁੱਧ ਜਾ ਕੇ ਪਿਆਇਆ ਸਤਿਗੁਰੂ ਜੀ ਦੇ ਫਰਜੰਦਾਂ ਨੂੰ ਅਤੇ ਮਾਂ ਗੁਜਰ ਕੌਰ ਜੀ ਨੂੰ। ਦੁੱਧ ਪਿਆਉਣ ਦਾ ਮੁੱਲ ਬਹੁਤ ਵੱਡਾ ਚੁਕਾਉਣਾ ਪਿਆ ਭਾਈ ਮੋਤੀ ਰਾਮ ਮਹਿਰਾ ਜੀ ਨੂੰ, ਬਹੁਤ ਵੱਡਾ ਮੁੱਲ। ਜਿੱਥੇ ਆਪਾਂ ਕਹਿੰਦੇ ਹਾਂ ਨਾ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਸਭ ਤੋਂ ਮਹਿੰਗੀ ਧਰਤੀ ਹੈ, ਭਾਈ ਟੋਡਰਮੱਲ ਜੀ ਨੇ ਖੜੀਆਂ ਮੋਹਰਾਂ ਕਰਕੇ ਰੱਖੀਆਂ ਸੀ ਨਾ ਸੋਨੇ ਦੀਆਂ ਕਿ ਦੁਨੀਆ ਦੀ ਸਭ ਤੋਂ ਉਹ ਕੀਮਤੀ ਧਰਤੀ ਹੈ, ਅਤੇ ਗੁਰਮੁਖੋ ਜਿਹੜੇ ਦੋ ਗਲਾਸ ਦੁੱਧ ਦੇ ਪਿਆਏ ਸੀ ਨਾ, ਦੁਨੀਆ ਦਾ ਸਭ ਤੋਂ ਕੀਮਤੀ ਦੁੱਧ ਹੈ, ਉਹ ਸਭ ਤੋਂ ਕੀਮਤੀ ਸਭ ਤੋਂ ਮਹਿੰਗਾ ਦੁੱਧ ਆ। ਉਹ ਚਾਰ ਪਰਿਵਾਰ ਦੇ ਮੈਂਬਰ ਕੋਲੂ ਦੇ ਵਿੱਚ ਪੀੜੇ ਗਏ ਅਤੇ ਉਹਨਾਂ ਦੇ ਰੱਤ ਦੇ ਬਦਲੇ ਉਹ ਦੋ ਗਲਾਸ ਦੁੱਧ ਦੇ ਪਿਆਏ, ਉਹ ਵੀ ਸਭ ਤੋਂ ਕੀਮਤੀ ਦੁੱਧ ਹੈ, ਜਿਸ ਦੁੱਧ ਦੀ ਕੀਮਤ ਬਹੁਤ ਵੱਡੀ ਚੁਕਾਉਣੀ ਪਈ। ਮਾਂ ਗੁਜਰੀ ਜੀ ਨੇ ਕਿਹਾ ਸੀ ਨਾ ਮੋਤੀ ਦੁੱਧ ਤੇ ਪਿਆਦੇ ਲੱਗਾਂ, ਪਰ ਹਾਕਮ ਨੇ ਤੈਨੂੰ ਛੱਡਣਾ ਨਹੀਂ, ਜਿਸ ਦਿਨ ਪਤਾ ਲੱਗਿਆ ਤੇਰੇ ਪਰਿਵਾਰ ਨੂੰ ਵੀ ਖਤਮ ਕਰਕੇ ਰੱਖ ਦੇਣਗੇ। ਕਹਿੰਦਾ ਮਾਂ ਜੀ ਜੇਕਰ ਪਰਿਵਾਰ ਖਤਮ ਹੋ ਗਿਆ ਤੁਹਾਡੇ ਪਰਿਵਾਰ ਦੀਆਂ ਖੁਸ਼ੀਆਂ ਲੈ ਕੇ ਸੰਸਾਰ ਤੋਂ ਸੁਰਖਰੂ ਹੋਵਾਂਗਾ, ਤੁਹਾਡੇ ਪਰਿਵਾਰ ਦੀਆਂ ਗੁਰੂ ਦੇ ਚਰਨਾਂ ਦਾ ਭੌਰਾ ਬਣ ਕੇ ਦੁਨੀਆਂ ਤੋਂ ਜਾਵਾਂਗਾ, ਫਿਰ ਕੀ ਹੈ। ਸੱਚਮੁੱਚ ਸੰਸਾਰ ਦੇ ਬਣੇ ਹੋਏ ਮੋਤੀ ਕਿਤੇ ਫਿੱਕੇ ਪੈ ਜਾਂਦੇ ਨੇ, ਸੰਸਾਰ 'ਤੇ ਜਿਹੜਾ ਮੋਸ਼ੀ ਮੋਤੀ ਤਰਾਸ਼ਿਆ ਜਾਂਦਾ ਹੈ, ਬਣਾਇਆ ਜਾਂਦਾ ਹੈ, ਕਿਸੇ ਨਾ ਕਿਸੇ ਦਿਨ ਉਹ ਮੋਤੀ ਦੀ ਚਮਕ ਘੱਟ ਜਾਂਦੀ ਹੈ, ਪਰ ਉਹ ਧੰਨ ਮੋਤੀ ਜਿਹਦੀ ਅੱਜ ਵੀ ਚਮਕ ਉਸੇ ਤਰ੍ਹਾਂ ਬਰਕਰਾਰ ਹੈ ਅਤੇ ਜਿਹਦੀ ਚਮਕ ਦੇ ਅੱਗੇ ਪੰਥ ਸਿਜਦਾ ਕਰਦਾ ਹੈ, ਸਿਰ ਝੁਕਾਉਂਦਾ ਹੈ, ਉਹ ਮੋਤੀ ਨੇ ਸੱਚਮੁੱਚ ਮੋਤੀਆਂ ਵਾਲਾ ਕੰਮ ਕਰਕੇ ਵਿਖਾਇਆ। ਮੋਤੀ ਦੀ ਕੀਮਤ ਬਹੁਤ ਹੁੰਦੀ ਆ, ਜੋ ਕੀਮਤ ਚੁਕਾਈ ਉਹਨੇ, ਗੁਰੂ ਪਰਿਵਾਰ ਨੂੰ ਦੁੱਧ ਪਿਆਇਆ। ਸਮਾਂ ਲੰਘਿਆ, ਫਿਰ ਭਾਈ ਮੋਤੀ ਰਾਮ ਜੀ ਨੂੰ ਕੋਲੂ ਦੇ ਵਿੱਚ ਪੀੜਿਆ ਜਾਂਦਾ ਹੈ, ਇਹਦੀ ਮਾਂ ਲਾਧੋ ਜੀ ਉਹਨੂੰ ਕੋਲੂ ਦੇ ਵਿੱਚ ਪੀੜਿਆ ਗਿਆ, ਭਾਈ ਮੋਤੀ ਰਾਮ ਜੀ ਦੀ ਘਰ ਵਾਲੀ ਬੀਬੀ ਭੋਲੀ ਜੀ ਉਹਨਾਂ ਨੂੰ ਕੋਲੂ ਦੇ ਵਿੱਚ ਪੀੜਿਆ ਜਾਂਦਾ ਹੈ, ਭਾਈ ਮੋਤੀ ਰਾਮ ਜੀ ਦਾ ਪੁੱਤਰ ਭਾਈ ਨਰਾਇਣਾ ਜੀ ਉਹਨੂੰ ਵੀ ਕੋਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਕਿੰਨੀ ਵੱਡੀ ਕੀਮਤ ਹੈ, ਸਿੱਖ ਤਾਂ ਨਹੀਂ ਪਰ ਗੁਰੂ ਦੇ ਨਾਲ ਪਿਆਰ ਬਹੁਤ ਜ਼ਿਆਦਾ ਸੀ, ਗੁਰੂ ਦੇ ਨਾਲ ਮੁਹੱਬਤ ਕਰਨੀ, ਦੁੱਧ ਪਿਆਇਆ ਵੱਡੀ ਕੀਮਤ ਚੁਕਾਈ। ਅਗਲੀ ਸਵੇਰ ਹੁੰਦੀ ਹੈ, ਅੱਜ ਦੀ ਕਚਹਿਰੀ ਜਦੋਂ ਲੱਗੀ ਨਾ, ਅੱਜ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦੇ ਉਸੇ ਤਰ੍ਹਾਂ ਜਾਂਦੇ ਨੇ, ਜੁੱਤੀ ਦੀ ਨੋਕ ਵਕਾਈ, ਗੱਜ ਕੇ ਫਤਿਹ ਬੁਲਾਈ ਹੈ,
ਸ਼ੇਰ ਮੁਹੰਮਦ ਖਾਂ ਆ ਕੇ ਬੈਠਾ ਹੋਇਆ ਹੈ ਤੇ ਸ਼ੇਰ ਮੁਹੰਮਦ ਖਾਂ ਨੂੰ ਵਜ਼ੀਰ ਖਾਂ ਕਹਿੰਦਾ ਦੱਸ ਇਹਨਾਂ ਸਾਹਿਬਜ਼ਾਦਿਆਂ ਦੇ ਜਿਹੜਾ ਸਾਹਿਬਜ਼ਾਦਿਆਂ ਦਾ ਪਿਤਾ ਗੁਰੂ ਗੋਬਿੰਦ ਸਿੰਘ ਹੈ ਉਹਨੇ ਚਮਕੌਰ ਦੀ ਗੜੀ ਦੇ ਵਿੱਚ ਤੇਰੇ ਭਰਾ ਨਾਹਰ ਖਾਂ ਨੂੰ ਤੀਰ ਦੇ ਨਾਲ ਮਾਰਿਆ ਹੈ ਦੱਸ ਕਿਹੜੀ ਸਜ਼ਾ ਦੇਣੀ ਹੈ ਤੂੰ ਬਦਲਾ ਲੈ ਸਕਦਾ ਇਹਨਾਂ ਦੇ ਕੋਲੋਂ ਸ਼ੇਰ ਮੁਹੰਮਦ ਖਾਂ ਕਹਿੰਦਾ ਇਹਨਾਂ ਬੱਚਿਆਂ ਤੋਂ ਬਦਲਾ ਨਹੀਂ ਲੈਣਾ ਇਹਨਾਂ ਮਾਸੂਮਾਂ ਤੋਂ ਬਦਲਾ ਨਹੀਂ ਲੈਣਾ ਇਹਨਾਂ ਨਿੱਕੀਆਂ ਜਿੰਦਾਂ ਤੋਂ ਬਦਲਾ ਕਾਹਦਾ ਲੈਣਾ ਹੈ ਇਹ ਕਹਿੰਦਾ ਮੈਂ ਬਹੁਤ ਵੱਡਾ ਪਾਪ ਸਮਝਾਂਗਾ ਜਿਹੜਾ ਇਹ ਮੈਂ ਪਾਪ ਕਰਾਂਗਾ ਨਾ ਬਹੁਤ ਵੱਡਾ ਪਾਪ ਸਮਝਾਂਗਾ ਇਹਦੇ ਤੋਂ ਵੱਡਾ ਤਾਂ ਪਾਪ ਦੁਨੀਆਂ ਦੇ ਵਿੱਚ ਹੈ ਹੀ ਨਹੀਂ ਉਹਨੇ ਕਿਹਾ ਵੀ ਸਾਡਾ ਤਾਂ ਧਰਮ ਵੀ ਇਹ ਗੱਲ ਸਿਖਾਉਂਦਾ ਵਜ਼ੀਰ ਖਾਂ ਨੂੰ ਕਿਹਾ ਵੀ ਮਾਸੂਮਾਂ ਦੇ ਉੱਪਰ ਅਤਿਆਚਾਰ ਨਹੀਂ ਕਰਨਾ ਸਾਡੇ ਧਰਮ ਨੇ ਇਹ ਸਿੱਖਿਆ ਦਿੱਤੀ ਹੈ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਬਾਪ ਸੇ ਮਹਿਫੂਸ ਰੱਖੇ ਖੁਦਾ ਹਮੇਂ ਐਸੇ ਪਾਪ ਸੀ ਕਿ ਸਾਨੂੰ ਖੁਦਾ ਬਚਾਵੇ ਇਸ ਤਰ੍ਹਾਂ ਦੇ ਪਾਪ ਤੋਂ ਜੇਕਰ ਬਦਲਾ ਲੈਣਾ ਹੋਊਗਾ ਤਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਲਵਾਂਗੇ ਇਹਨਾਂ ਸਾਹਿਬਜ਼ਾਦਿਆਂ ਤੋਂ ਬਦਲਾ ਨਹੀਂ ਲੈਣਾ ਇਸੇ ਕਰਕੇ ਸ਼ੇਰ ਮੁਹੰਮਦ ਖਾਨ ਨਵਾਬ ਮਲੇਰਕੋਟਲੇ ਵਾਲਾ ਉਹਦੇ ਅੱਗੇ ਵੀ ਹਾਂ ਦਾ ਨਾਰਾ ਜੇਕਰ ਮਾਰਿਆ ਤਾਂ ਪੰਥ ਨੇ ਉਹਨੂੰ ਵੀ ਸਜਦਾ ਕੀਤਾ ਆ ਜਦੋਂ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ 'ਤੇ ਜਾਈਏ ਨਾ ਉੱਥੇ ਚਾਰ ਜਿਹੜੇ ਗੇਟ ਬਣੇ ਹੋਏ ਨੇ ਜਦੋਂ ਆਪਾਂ ਚਾਰੇ ਪਾਸਿਆਂ ਤੋਂ ਆਉਂਦੇ ਹਾਂ ਇੱਕ ਭਾਈ ਟੋਡਰਮੱਲ ਜੀ ਦੇ ਨਾਮ 'ਤੇ ਹੈ ਭਾਈ ਮੋਤੀ ਰਾਮ ਜੀ ਦੇ ਨਾਮ 'ਤੇ ਹੈ ਅਤੇ ਇੱਕ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਵਾਲੇ ਉਹਨਾਂ ਦੇ ਨਾਮ 'ਤੇ ਵੀ ਬਣਿਆ ਹੋਇਆ ਸੋ ਉਹਨਾਂ ਨੂੰ ਪੰਥ ਨੇ ਫਿਰ ਸਤਿਕਾਰ ਦਿੱਤਾ ਇੱਕ ਕੇਵਲ ਹਾਂ ਦਾ ਨਾਰਾ ਮਾਰਿਆ ਸੀ ਸਾਹਿਬਜ਼ਾਦਿਆਂ ਦੇ ਹਾਂ ਦਾ ਨਾਰਾ ਮਾਰਿਆ ਅਤੇ ਪੰਥ ਨੇ ਉਹਨੂੰ ਸਤਿਕਾਰ ਦੇ ਦਿੱਤਾ ਉਹਨਾਂ ਦੇ ਅੱਗੇ ਵੀ ਪੰਥ ਨੇ ਸਿਜਦਾ ਕੀਤਾ ਜਦੋਂ 47 ਵੇਲੇ ਮੁਸਲਮਾਨ ਉਜਾੜ ਕੇ ਪਾਕਿਸਤਾਨ ਭੇਜੇ ਗਏ ਨਾ ਅਤੇ ਮਲੇਰਕੋਟਲੇ ਦੀ ਧਰਤੀ ਨੂੰ ਸਿੱਖਾਂ ਨੇ ਆਪਣੀਆਂ ਹਿੱਕਾਂ ਡਾਹ ਕੇ ਬਚਾਇਆ ਸੀ ਕਿ ਇਸ ਧਰਤੀ ਦਾ ਇੱਕ ਰਹਿਣ ਵਾਲਾ ਨਵਾਬ ਸ਼ੇਰ ਮੁਹੰਮਦ ਖਾਂ ਉਹਨੇ ਹਾਂ ਦਾ ਨਾਰਾ ਮਾਰਿਆ ਸੀ ਇਸ ਧਰਤੀ ਨੂੰ ਅਸੀਂ ਉੱਜੜ ਨਹੀਂ ਦੇਣਾ ਇਸੇ ਕਰਕੇ ਅੱਜ ਮਲੇਰਕੋਟਲੇ ਦੇ ਵਿੱਚ ਸਭ ਤੋਂ ਵੱਧ ਵੋਟ ਮੁਸਲਮਾਨਾਂ ਦੀ ਹੈ ਨਹੀਂ ਤਾਂ 47 ਦੇ ਵਿੱਚ ਤੁਸੀਂ ਵੇਖੇ ਹੋਵੋਗੇ ਆਸ ਪਾਸ ਦੇ ਜਿੰਨੇ ਵੀ ਪਿੰਡ ਸਨ ਸਾਰੇ ਉਜਾੜ ਦਿੱਤੇ ਸੀ ਸਾਡੇ ਬਜ਼ੁਰਗ ਦੱਸਦੇ ਸਾਡੇ ਨਗਰ ਦੇ ਲਾਗੇ 2 ਪਿੰਡ ਸੀ ਮੁਸਲਮਾਨਾਂ ਦੇ ਵੱਡੇ ਪਿੰਡ ਵੱਸਦੇ ਸੀ ਉਹ ਵੀ ਉਜਾੜੇ ਗਏ ਹੋਰ ਪਤਾ ਨਹੀਂ ਕਿੰਨੇ ਅਨੇਕਾਂ ਹੀ ਪਿੰਡ ਉਜਾੜੇ ਗਏ ਉਸ ਸਮੇਂ ਦੇ ਵਿੱਚ ਪਰ ਮਲੇਰਕੋਟਲੇ ਦੀ ਧਰਤੀ ਦੀ ਰੱਖਿਆ ਸਿੱਖਾਂ ਨੇ ਆਪ ਕੀਤੀ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਫਿਰ ਆਇਆ ਨਾ ਪੰਜਾਬ ਦੀ ਧਰਤੀ 'ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣੇ ਵਰਗੀ ਧਰਤੀ ਨੂੰ ਮਲੀਆ ਮੇਟ ਕੀਤਾ ਠਸਕੇ 'ਤੇ ਚੜ੍ਹ ਕੇ ਆਇਆ ਘੁੜਾਮ ਨੂੰ ਮਲੀਆ ਮੇਟ ਕਰਕੇ ਰੱਖ ਦਿੱਤਾ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ ਰੱਖੀ ਪਰ ਮਲੇਰਕੋਟਲੇ ਦੀ ਧਰਤੀ ਦੇ ਇੱਕ ਬੰਦੇ ਦਾ ਵੀ ਨੁਕਸਾਨ ਨਹੀਂ ਕੀਤਾ ਇੰਨਾ ਸਤਿਕਾਰ ਕੀਤਾ ਵੀ ਇੱਥੋਂ ਹਾਂ ਦੇ ਨਾਰੇ ਦੀ ਆਵਾਜ਼ ਨਿਕਲੀ ਸੀ ਹਾਂ ਦਾ ਨਾਰਾ ਮਾਰਿਆ ਸੀ ਕਿਸੇ ਨੇ ਬਾਬਾ ਬੰਦਾ ਸਿੰਘ ਬਹਾਦਰ ਮਲੇਰਕੋਟਲੇ ਨਹੀਂ ਗਏ ਅਤੇ ਸਰਹੰਦ ਦੀ ਧਰਤੀ 'ਤੇ ਅਤੇ ਲੰਮਾ ਸਮਾਂ ਕਹਿੰਦੇ ਜਦੋਂ ਜੱਸਾ ਸਿੰਘ ਆਲੂ ਵਾਲੀਏ ਹੋਣੀ ਕਿਤੇ ਅੰਮ੍ਰਿਤਸਰ ਦੀ ਧਰਤੀ ਤੋਂ ਦਿੱਲੀ ਨੂੰ ਜਾਇਆ ਕਰਦੇ ਸੀ ਨਾ ਅਤੇ ਇੰਨਾ ਕੁ ਇਸ ਧਰਤੀ ਨੇ ਕਹਿਰ ਕਮਾਇਆ ਸੀ ਸਰਹੰਦ ਦੀ ਧਰਤੀ ਨੇ ਇੱਥੇ ਵੈਸੇ ਹੀ ਹੱਲ ਵਾ ਕੇ ਲੰਘ ਜਿਆ ਕਰਦੇ ਸੀ 2-4 ਵਾਰ ਕਿ ਇਸ ਧਰਤੀ ਨੇ ਗੁਰੂ ਦੇ ਲਾਲਾਂ ਦੇ ਨਾਲ ਇਹ ਧਰਤੀ ਅੱਜ ਉਹ ਧਰਤੀ ਪਵਿੱਤਰ ਹੋ ਗਈ ਸੱਚਮੁੱਚ ਜਿੱਥੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਨਾ ਸਾਰੀ ਬਸਤੀ ਵਰਤੀ ਵਰਸੀ ਸਹਾਨ ਸਰਹੰਦ ਸ਼ਹਿਰ ਕੀ ਇੱਟੋਂ ਦਾ ਢੇਰ ਸੀ ਕਹਿੰਦੇ ਸਾਰੀ ਉਹ ਸਰਹੰਦ ਦੀ ਬਸਤੀ ਨੂੰ ਨਗਰੀ ਨੂੰ ਇੱਟੋਂ ਦਾ ਢੇਰ ਬਣਾ ਕੇ ਰੱਖ ਦਿੱਤਾ ਇੱਟਾਂ ਇੱਟਾਂ ਖਿਲਰੀਆਂ ਹੋਈਆਂ ਸੀ ਦੂਜੀ ਕਚਹਿਰੀ ਦੇ ਵਿੱਚ ਵੀ ਸਾਹਿਬਜ਼ਾਦੇ ਝੁਕਦੇ ਨਹੀਂ ਮਲੇਰਕੋਟਲ ਵਾਲੇ ਨਵਾਬ ਨੇ ਹਾਂ ਦਾ ਨਾਰਾ ਮਾਰਿਆ ਅਤੇ ਸਾਹਿਬਜ਼ਾਦਿਆਂ ਨੇ ਫਿਰ ਉੱਥੇ ਕਿਹਾ ਸੀ ਸਾਹਮਣੇ ਵਜ਼ੀਰ ਖਾਂ ਨੂੰ ਕਹਿੰਦੇ ਨੇ ਸੱਚ ਕੋ ਮਟਾਓਗੇ ਮਿਟੋਗੇ ਜਹਾਨ ਸੇ ਡਰਤਾ ਨਹੀਂ ਅਕਾਲ ਸ਼ਹਿਨ ਸ਼ਾਹ ਕੀ ਸ਼ਾਨ ਸੇ ਉਪਦੇਸ਼ ਆਪਣਾ ਸੁਣ ਲਓ ਜਰਾ ਦਿਲ ਕੇ ਕਾਣ ਸੇ ਹਮ ਕਹਿ ਰਹੇ ਹੈ ਤੁਮਕੋ ਖੁਦਾ ਕੀ ਜ਼ਬਾਨ ਸੇ ਸਾਹਿਬਜ਼ਾਦਿਆਂ ਨੇ ਕਿਹਾ ਸੱਚ ਨੂੰ ਮਟਾਉਣਾ ਚਾਹੋ ਸੱਚ ਕਦੀ ਮਿਟਦਾ ਨਹੀਂ ਹੈ ਸੱਚ ਨੂੰ ਕੋਈ ਦੁਨੀਆ ਦੀ ਤਾਕਤ ਖਤਮ ਨਹੀਂ ਕਰ ਸਕਦੀ ਜਿਹੜੀ ਤਾਕਤ ਸੱਚ ਨੂੰ ਖਤਮ ਕਰਨਾ ਚਾਹੇ ਉਹ ਤਾਕਤਾਂ ਆਪ ਖਤਮ ਹੋ ਜਾਂਦੀਆਂ ਨੇ ਅਤੇ ਉਹ ਤਾਕਤਾਂ ਖਤਮ ਹੋਈਆਂ ਵੀ ਜਿਨ੍ਹਾਂ ਨੇ ਸੱਚ ਨੂੰ ਦਬਾਉਣਾ ਚਾਹਿਆ ਖਤਮ ਕਰਨਾ ਚਾਹਿਆ ਉੱਥੇ ਫਿਰ ਸੁੱਚਾ ਆਨੰਦ ਕਹਿੰਦਾ ਹੈ ਸੁੱਚੇ ਆਨੰਦ ਨੇ ਕਿਹਾ
ਇਹਨਾਂ ਨੂੰ ਪੁੱਛੋ ਜੇਕਰ ਇਹਨਾਂ ਨੂੰ ਛੱਡ ਦਈਏ ਕੀ ਕਰਨਗੇ। ਸਾਹਿਬਜ਼ਾਦਿਆਂ ਨੇ ਕਿਹਾ ਜੇਕਰ ਛੱਡੋਂਗੇ ਜੰਗਲਾਂ ਦੇ ਵਿੱਚ ਜਾਵਾਂਗੇ, ਆਪਣੇ ਸਿੰਘਾਂ ਨੂੰ ਇਕੱਠਿਆਂ ਕਰਾਂਗੇ, ਵੱਡੀ ਫੌਜ ਵੱਡੀ ਧਿਰ ਬਣ ਕੇ ਆਵਾਂਗੇ ਅਤੇ ਵੱਡੀ ਧਿਰ ਬਣਾ ਕੇ ਤੁਹਾਡੇ ਨਾਲ ਫਿਰ ਜੰਗ ਲੜਾਂਗੇ, ਇਹ ਅਸੀਂ ਕੁਝ ਕਰਾਂਗੇ ਜੇਕਰ ਛੱਡੋਂਗੇ। ਸੁੱਚਾ ਆਨੰਦ ਕਹਿੰਦਾ ਸੱਪ ਦੇ ਬੱਚੇ ਨੇ, ਇਹਨਾਂ ਨੂੰ ਇਹਨਾਂ ਦੀਆਂ ਸਿਰੀਆਂ ਹੁਣੇ ਫੇਹ ਦੇਣੀਆਂ ਚਾਹੀਦੀਆਂ ਨੇ, ਇਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਫਿਰ ਮੌਲਵੀ ਨੇ ਕਿਹਾ ਵੀ ਸੱਪ ਨੂੰ ਤਾਂ ਮਾਫ਼ ਕਰਨਾ ਕਿਤੇ ਵੀ ਸਾਡੇ ਧਰਮ ਦੇ ਵਿੱਚ ਲਿਖਿਆ ਨਹੀਂ ਹੈ, ਸੱਪਾਂ ਨੂੰ ਮਾਰ ਦੇਣਾ ਚਾਹੀਦਾ। ਫਿਰ ਉੱਥੇ ਫਤਵਾ ਜਾਰੀ ਹੁੰਦਾ ਕਿ ਕੱਲ੍ਹ ਨੂੰ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਜਿਸ ਤਰ੍ਹਾਂ ਕੱਲ੍ਹ ਦੇ ਇਤਿਹਾਸ ਦੇ ਅੰਦਰ ਸਤਿਗੁਰੂ ਜੀ ਦੇ ਫਰਜ਼ੰਦ ਇਸ ਸੰਸਾਰ ਤੋਂ ਸੁਰਖਰੂ ਹੁੰਦੇ ਨੇ, ਆਪਣਾ ਆਪ ਵਾਰਿਆ ਉਹਨਾਂ ਨੇ ਕੌਮ ਵਾਸਤੇ, ਉਹ ਬਚਨ ਕੱਲ੍ਹ ਦੇ ਇਤਿਹਾਸ ਅੰਦਰ ਸਰਵਣ ਕਰਾਂਗੇ। ਅੱਜ ਦੇ ਇਤਿਹਾਸ ਦੇ ਅੰਦਰ ਵਿਸ਼ਾਲ ਸਿੱਖਿਆ ਇਹ ਹੈ, ਗੁਰੂ ਕਾ ਸਿੱਖ ਕਿਸੇ ਦੇਹਧਾਰੀ ਕਿਸੇ ਪਖੰਡੀ ਪੰਡਿਤ ਜਾਂ ਜਿਹੜੀ ਬ੍ਰਾਹਮਣਵਾਦੀ ਸੋਚ ਹੈ ਉਹਦੇ ਪਿੱਛੇ ਨਾ ਲੱਗੇ। ਸਾਹਿਬਜ਼ਾਦੇ ਉਹ ਇੰਨੇ ਡਰ ਦੀ ਘੜੀ ਦੇ ਵਿੱਚ ਵੀ ਕਿਸੇ ਦੇ ਪਿੱਛੇ ਨਹੀਂ ਲੱਗੇ, ਆਪਣੀ ਫਤਿਹ ਵੀ ਬਚਾਈ ਹੈ ਅਤੇ ਜੁੱਤੀ ਦੀ ਨੋਕ ਵੀ ਵਿਖਾਈ ਹੈ। ਜੇਕਰ ਕੋਈ ਸਾਨੂੰ ਪਖੰਡੀ ਚਾਹਵੇ ਪਿੱਛਾ ਲਾਉਣਾ, ਉਹਨੂੰ ਜੁੱਤੀ ਦੀ ਨੋਕ ਵਿਖਾਈ ਜਾਵੇ, ਅਤੇ ਜੇਕਰ ਕੋਈ ਸਾਨੂੰ ਕਵੇ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਬੋਲਣਾ ਹੈ, ਉਹਨੂੰ ਗੱਜ ਕੇ ਫਤਿਹ ਬੁਲਾਈ ਜਾਵੇ, ਇਹ ਸਭ ਤੋਂ ਵੱਡੇ ਸਿਧਾਂਤ ਨੇ ਸਾਡੇ। ਜੇਕਰ ਸਿਧਾਂਤ ਸਿੱਖ ਲਏ ਅਤੇ ਗੁਰੂ ਕਾ ਸਿੱਖ ਕਦੀ ਵੀ ਪਖੰਡ ਦੇ ਵਿੱਚ ਫਸਦਾ ਨਹੀਂ। ਜੇਕਰ ਸਾਡੇ ਕੋਲ ਸਿੱਖੀ ਦੇ ਸਿਧਾਂਤ ਨਹੀਂ ਤਾਂ ਫਿਰ ਹਰ ਰੋਜ਼ ਪਖੰਡ ਦੇ ਵਿੱਚ ਫਸ ਕੇ ਆਤਮਕ ਮੌਤੇ ਮਰਾਂਗੇ। ਸੋ ਸਤਿਗੁਰੂ ਦੀ ਕਿਰਪਾ ਕਰਨ, ਕੀਤੇ ਹੋਏ ਬਚਨਾਂ ਦੀ ਵਿਚਾਰ ਮੇਰੇ ਸਮੇਤ ਸਾਰੀਆਂ ਸੰਗਤਾਂ ਦੇ ਹਿਰਦੇ ਰੂਪੀ ਕਰ ਅੰਦਰ ਡਿੱਗ ਜਾਵੇ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।